ਵਾਲਾ ਬਦਲੀ ਕਰਨ ਨੂੰ ਗੋਲਾਂ ਦੇ ਵਿੱਚ। मैच हो गया शुरू ਦੀ ਲੜਾਈ ਬ੍ਰੇਡੀ ਕਚਾਕ ਤੇ ਜੋਰਡਨ ਸਟਾਲ ਦੋਨੇ ਕਪਤਾਨ ਹੱਥ ਮੈਦਾਨ ਤੇ ਲੜ ਪਏ ਜੀ ਲੜ ਪਏ ਸਟਾਲ ਨੇ ਢਾਹ ਦਿੱਤਾ ਕਚਾਕ ਨੂੰ ਤੇ ਦਾ ਸਵਾਗਤ 2026 ਸਟੈਨਲੀ ਕੱਪ ਪਲੇਆਫਸ ਨੂੰ। ਵਾਹ ਜੀ ਵਾਹ 3 ਸਕਿੰਟ ਬੀਤੇ ਇੱਥੇ ਪਹਿਲੇ ਪੀੜ ਦੇ ਵਿੱਚ ਪਹਿਲਾ ਮੁਕਾਬਲਾ ਤੇ ਰੌਲਾ ਰੱਪਾ ਪੈ ਰਿਹਾ ਇੱਥੇ